होना। हाँ जी सत श्रीकाल जी सारे, तो अज फिर रात की बर्फ पी जाती, पई भी बहुत ज्यादा है। तो पार्किंग साफ करी जान रहे इदा का, हजे भी पई जाती है बर्फ। तो मैं चलिया काम से, आप तुहानू कोई इनफॉर्मेशन किसी कंट्री दे दिंदे आ, नाले अपना आप दे काम ते जांदे आ। अज गल करांगे लिथवानिया बारे, एक कंट्री है लिथवानिया यूरोप का, शेंगेन का कंट्री आ, ते नाल उहदे लगदा वा बेलारूस पोलैंड। वर्क परमिट ते बहुत लोग इंडिया तो भी जांदे आ, इंडिया पाकिस्तान तो भी। तो लिथवानिया जिहड़ा वा 11 मार्च 1990 नूं आज़ाद होया सीगा, जिहदे ते सोवियत रूस दा ते जर्मन दा कब्जा सीगा, मोस्टली जर्मन दे अंडर सीगे ना कंट्री। बाकी बहुत सोहना कंट्री आ, शेंगेन जोन दा कंट्री आ, ते इस कंट्री च यूरो चलदे आ। डी जी आ बस दा वट हुंदी आ पैली दी, ते बाकी आले दुआले सारी बर्फ ही बर्फ पई गई है, लोग लंघ लंघ के जाता है। तो अब बहुत ज़्यादा हालात खराब करते बर्फ ने, चिक्कड़ हो गया, बर्फ बहुत ज़्यादा पै गई है। तो लिथवानिया के टूरिस्ट वीजे बारे दसांगे, तो वर्क परमिट बारे, तो ड्राइविंग के लाइसेंस बारे भी थोड़ा बहुत मैं दसूँगा, तो बाकी ड्राइविंग बारे एक जी प्रॉपर वीडियो मैं करूँगा। सब तो पहला तो वर्क परमिट, लिथवानिया के जो वर्क परमिट काफ़ी लगते हैं इंडिया तो, क्योंकि इस कंट्री बारे मैं तुम्हें इस करके दस रहा, क्योंकि इस कंट्री ज़्यादा लोग नहीं अप्लाई करते हैं, रिक्वायरमेंट जाए है वा इतने वर्क परमिट निकलते हैं, पर घट लोग ही जो इंडिया तो या पाकिस्तान तो जाते हैं। ज़्यादातर लोगों को पता नहीं है इस कंट्री का कि शेंगेन के किदा वा, ज़्यादा मूव ऑन ता नहीं होंगे, या फिर लोग सोचते पता नहीं किदा का कंट्री होगा किदा का नहीं। सो कंट्री बहुत वधिया वा, जिहड़ी सैलरी आ उह स्टार्ट हो जाती 800 यूरो तो, 800 यूरो तो सैलरी जिहड़ी आ स्टार्ट हो जाती है। कई कंपनियां जिहड़ियां वो अकोमोडेशन दिंदियां वा पर फूड नहीं दिंदियां, फूड दे पैसे दे दिंदियां, फूड तुहानूं आप बनाउणा पैंदा वा, जां कई फूड दे पैसे भी नहीं दिंदियां। बट इन्ना महंगा नहीं हैगा लिथवानिया, वॉर करके सारे यूरोप की प्रॉब्लम आई है सारे यूरोप, इस करके थोड़ी जी महंगाई वधी है, तो मोस्टली उत्थे भी वधी आ, बाकी नॉर्मल सारा कुछ ओके आ। कि तुसीं 100 यूरो जिहड़ा वा मतलब आपदा रोटी पानी दा कर सकते हैं। सैलरी जिहड़ी 800 यूरो तो स्टार्ट आ, एज ए जे तुसीं लेबर एज ए कोई स्किल आ तुहाडे कोल ना उस काम च जाने, बाकी ओवर टाइम टिप वगैरह जां इदां दा कुछ एक्सट्रा करके तां उपर भी पहुँच सकती है सैलरी। सो शेंगेन दा एक कंट्री आ, इस जिहड़ी जिहड़ा लिथवानिया दा वीज़ा वा, चाहे तुहाडे कोल डी वीज़ा वा, चाहे टूरिस्ट वीज़ा वा, चाहे तुहाडे कोल TRC कार्ड एक साल दी, उत्ते तुसीं यूरोप दे विच पूरे च कितें भी ट्रैवल कर सकते, किसी भी कंट्री जा सकते हैं बिना किसी होर वीजे तो। ते वर्क परमिट ते ट्राई करो, जे तुहानू लिथवानिया आउण दा मौका मिलदा, जां तुहानू कोई सद रहा वा, जां तुहानू वैकेंसी कोई मिलदी पई लिथवानिया, तो ट्राई करो लिथवानिया आने की। बहुता ज़्यादा क्राउड नहीं हैगा इत्थे वैसियां, लिथवानिया दी वैसियां च बहुता ज़्यादा क्राउड नहीं हैगा, मोस्टली इंडिया पाकिस्तान या फिर UAE तो कह लो। हुण मैं तुहानू दस दिंदा कि इंडिया च तुसीं कित्थे अप्लाई कर सकते हैं, पाकिस्तान दे विच लिथवानिया दी वैसी नहीं हैगी, पर तुसीं किद्दां अप्लाई कर सकते हैं। इंडिया विच तुसीं जिहड़ा वा VSF ग्लोबल दे थ्रू जिहड़ा टूरिस्ट वीज़ा अप्लाई कर सकते हैं, सारे डॉक्यूमेंट प्रॉपर जिहड़े आ उह तुहानूं इनफॉर्मेशन मिल जाणी इहदी वैबसाइट दे उत्ते। तो जिहड़े पाकिस्तान तो जे कोई वीर अप्लाई करना चाहुंदा, तो पाकिस्तान दे विच लिथवानिया दे विच जिहड़ी आ लिथवानिया दी वैसी नहीं हैगी, पर जिहड़ियां फाइलां सबमिट हुंदियां वा अपॉइंटमेंटां मिलदियां हंगरी दी वैसी तो मिलदियां, जिहड़ियां पाकिस्तान दे विच हंगरी दी वैसी आ
ਉਹਦੇ ਨਾਲ ਤੁਸੀਂ ਕੰਟੈਕਟ ਕਰੋ, ਉਹੀ ਤੁਹਾਨੂੰ ਜਿਹੜੀ ਆ ਅਪੁਆਇੰਟਮੈਂਟ ਦਊਗੀ ਲਖਵਾਨੀਆਂ ਦੇ ਟੂਰਿਸਟ ਵੀਜ਼ੇ ਵਰਕ ਪਰਮਿਟ ਵਾਸਤੇ ਜੋ ਵੀ ਆ, ਅਤੇ ਉਹੀ ਤੁਹਾਡੀ ਜਿਹੜੀ ਆ ਫਾਈਲ ਸਬਮਿਟ, ਤੁਹਾਡੀ ਫਾਈਲ ਵੀ ਸਬਮਿਟ ਉੱਥੇ ਹੀ ਹੋਊਗੀ ਹੰਗਰੀ ਦੀ ਅੰਬੈਸੀ ਦੇ ਵਿੱਚ। ਇਹਨਾਂ ਦੀ ਵੈਬਸਾਈਟ ਤੋਂ ਜਾ ਕੇ ਪਤਾ ਕਰ ਸਕਦੇ ਹਾਂ ਕਿ ਜਿਹੜਾ ਵਾ ਉਹ ਅਵੇਲੇਬਲ ਹੈਗੀਆਂ ਅਪੁਆਇੰਟਮੈਂਟਾਂ ਕਿ ਜਾਂ ਨਹੀਂ। ਸੋ ਪਾਕਿਸਤਾਨ ਵਾਲੇ ਵੀਰ ਜਿਹੜੇ ਆ, ਜੇ ਲਖਵਾਨੀਆਂ ਦਾ ਟੂਰਿਸਟ ਵੀਜ਼ਾ ਜਾਂ ਉਹਨਾਂ ਦਾ ਵਰਕ ਪਰਮਿਟ ਆਇਆ, ਉਹ ਅਪਲਾਈ ਕਰਨਾ ਚਾਹੁੰਦੇ ਆ, ਅਤੇ ਉਹ ਹੰਗਰੀ ਦੀ ਅੰਬੈਸੀ ਨਾਲ ਕੰਟੈਕਟ ਕਰਨ। ਲਖਵਾਨੀਆਂ ਦੀ ਅੰਬੈਸੀ ਨਹੀਂ ਹੈਗੀ ਪਾਕਿਸਤਾਨ ਦੇ ਵਿੱਚ, ਬਟ ਹੰਗਰੀ ਦੀ ਅੰਬੈਸੀ ਜਿਹੜੀ ਆ ਫਾਈਲ ਐਕਸੈਪਟ ਕਰਦੀ ਆ ਪਾਕਿਸਤਾਨ ਦੇ। ਕਰਦੇ ਹਾਂ ਗਲਫ ਦੀ, ਗਲਫ ਤੋਂ ਵੀ ਬਹੁਤ ਸਾਰੇ ਡਰਾਈਵਰ ਆ ਜਿਹੜੇ, ਅਤੇ ਉਹ ਲਖਵਾਨੀਆਂ ਦਾ ਅਪਲਾਈ ਕਰਦੇ ਆ। ਗਲਫ ਦੇ ਵਿੱਚ ਜਿਹੜੇ ਕੁਝ ਏਜੰਟ ਆ ਜਾਂ ਏਜੰਸੀਆਂ ਵਾ, ਉਹ ਲਖਵਾਨੀਆਂ ਦਾ ਅਪਲਾਈ ਕਰਦੀਆਂ ਵਾ ਬੰਦਿਆਂ ਦਾ, ਅਤੇ ਜੇ ਤੁਸੀਂ ਖੁਦ ਵੀ ਅਪਲਾਈ ਕਰਨਾ ਚਾਹੁੰਦੇ ਹੋ, ਏਜੰਟਾਂ ਦੇ ਚੱਕਰਾਂ 'ਚੋਂ ਨਹੀਂ ਪੈਣਾ ਚਾਹੁੰਦੇ, ਜਾਂ ਟੂਰਿਸਟ ਵੀਜ਼ਾ ਲਖਵਾਨੀਆਂ ਦਾ ਅਪਲਾਈ ਕਰਨਾ ਚਾਹੁੰਦੇ, ਅਤੇ ਉਹਦੇ ਵਾਸਤੇ ਤੁਸੀਂ ਜਿੰਨੇ ਵੀ ਡਾਕੂਮੈਂਟ ਉਹਨਾਂ ਦੀ ਓਫੀਸ਼ੀਅਲੀ ਵੈਬਸਾਈਟ ਤੋਂ ਚੈੱਕ ਕਰ ਸਕਦੇ ਹਾਂ। ਯੂਈ ਦੇ ਵਿੱਚ ਲਖਵਾਨੀਆਂ ਦੀ ਵੈਸੇ ਆਬੂ ਧਾਬੀ ਦੇ ਵਿੱਚ ਆ, ਅਤੇ ਉੱਥੇ ਜਾ ਕੇ ਤੁਸੀਂ ਆਪਣੀ ਫਾਈਲ ਸਬਮਿਟ ਕਰ ਸਕਦੇ ਹਾਂ, ਉਹਦੀ ਓਫੀਸ਼ੀਅਲ ਵੈਬਸਾਈਟ ਤੋਂ ਚੈੱਕ ਕਰ ਸਕਦੇ ਹਾਂ ਕਿ ਕੀ ਤੁਹਾਨੂੰ ਡਾਕੂਮੈਂਟ ਚਾਹੀਦੇ ਆ। ਸੋ ਇਹ ਤੋਂ ਬਾਅਦ 'ਚ ਗੱਲ ਕਰਦੇ ਹਾਂ ਡਰਾਈਵਰਾਂ ਦੀ। ਮੋਸਟਲੀ ਗਲਫ ਦੇ ਵਿੱਚ ਬਹੁਤ ਡਰਾਈਵਰ ਆ ਜਿਹੜੇ ਲਖਵਾਨੀਆਂ ਵਾਸਤੇ ਅਪਲਾਈ ਕਰਦੇ ਆ, ਜਾਂ ਬਹੁਤ ਸਾਰੇ ਡਰਾਈਵਰ ਜਿਹੜੇ ਗਏ ਆ, ਇੰਡੀਆ ਦਾ ਵੀ ਕਾਫੀ ਗਏ ਆ। ਜੇ ਤੁਹਾਡੇ ਕੋਲ ਗਲਫ ਦਾ ਲਾਇਸੈਂਸ ਹੈਗਾ ਹੈਵੀ, ਜਾਂ ਫਿਰ ਤੁਹਾਡੇ ਕੋਲ ਇੰਡੀਆ ਦਾ ਹੈਵੀ ਲਾਇਸੈਂਸ ਹੈਗਾ ਵਾ, ਤੁਸੀਂ ਜਾ ਸਕਦੇ ਆ, ਅਤੇ ਉੱਥੇ ਜਾ ਕੇ ਜਿਹੜਾ ਲਾਇਸੈਂਸ ਚੇਂਜ ਹੋ ਜਾਂਦਾ ਵਾ 6 ਮਹੀਨੇ ਦੇ ਵਿੱਚ ਵਿੱਚ। ਉਹਦੇ ਵਾਸਤੇ ਤੁਹਾਨੂੰ ਜਿਹੜਾ ਕਿ ਉਹਦੇ ਵਾਸਤੇ ਤੁਹਾਨੂੰ ਥੋੜ੍ਹੀਆਂ ਕਲਾਸਾਂ ਲਾਉਣੀਆਂ ਪੈਣਗੀਆਂ, ਜਿਹੜਾ ਲਾਇਸੈਂਸ ਚੇਂਜ ਹੋ ਜਾਂਦਾ ਵਾ ਜੇ ਤੁਹਾਨੂੰ ਪ੍ਰੋਪਰ ਗੱਡੀ ਆਉਂਦੀ ਹੈ। ਜਿਹੜਾ ਬੰਦਾ UAE ਦੇ ਵਿੱਚ ਲਾਇਸੈਂਸ ਲੈ ਸਕਦਾ ਵਾ, ਉਹ ਬੰਦਾ ਉੱਥੇ ਵੀ ਲਾਇਸੈਂਸ ਲੈ ਸਕਦਾ ਵਾ, ਲਖਵਾਨੀਆਂ ਵਿੱਚ ਵੀ ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਲਖਵਾਨੀਆਂ ਦੇ ਵਿੱਚ ਕਈ ਬਹੁਤੇ ਏਜੰਟ ਕਹਿੰਦੇ ਆ ਕਿ ਜਿਹੜਾ UAE ਵਾਲਾ ਲਾਇਸੈਂਸ ਆ ਤੁਸੀਂ ਉਹੀ ਚਲਾ ਸਕਦੇ ਆ, ਇਹ ਉਹ ਆ, ਨਹੀਂ ਉਹਨੂੰ ਤੁਹਾਨੂੰ ਇੰਟਰਨੈਸ਼ਨਲ ਕਰਾਉਣਾ ਪੈਣਾ ਵਾ। ਬਾਕੀ ਇਹ ਸੀਗੀ ਡਰਾਈਵਰ ਦੀ ਤਨਖਾਹ 1400 ਯੂਰੋ ਤਾਂ ਮੋਸਟਲੀ ਹੈ ਹੀ ਹੈਗੀ ਆ, ਘੱਟ ਤੋਂ ਘੱਟ 1400 ਯੂਰੋ ਜਿਹੜੀ ਡਰਾਈਵਰਾਂ ਦੀ ਤਨਖਾਹ ਲਖਵਾਨੀਆਂ ਦੇ ਵਿੱਚ ਲੱਗ ਜਾਂਦੀ ਆ। ਬਾਕੀ ਉਹ ਤੋਂ ਇਲਾਵਾ ਐਕਸਟਰਾ ਦੇ ਵਿੱਚ ਤੁਹਾਨੂੰ ਜੇ ਮਿਲ ਜਾਣ ਜਾਂ ਟ੍ਰਿਪ ਸਿਸਟਮ ਹੋਵੇ, ਅਤੇ ਕੁਝ ਜਿਹੜੇ ਡਰਾਈਵਰ 2000 ਤੱਕ ਵੀ ਪਹੁੰਚਦੇ, 2000 ਯੂਰੋ ਤੱਕ ਵੀ ਕਮਾਉਂਦੇ ਆ। ਅਤੇ ਇਹ ਸੀਗੀ ਡਰਾਈਵਰਾਂ ਦੀ। ਬਾਕੀ ਮੈਂ ਕੋਸ਼ਿਸ਼ ਕਰੂੰਗਾ ਕਿ ਡਰਾਈਵਰਾਂ ਦੀ ਪ੍ਰੋਪਰ ਇੱਕ ਵੀਡੀਓ ਬਣਾਵਾਂ, ਅਤੇ ਹੋ ਸਕਦਾ ਮੈਂ ਕਿਸੇ ਡਰਾਈਵਰ ਨੂੰ ਨਾਲ ਲੈ ਕੇ ਅਸੀਂ ਲਾਈਵ ਦੇ ਵਿੱਚ ਵੀਡੀਓ ਕਰੀਏ। ਥੋੜ੍ਹਾ ਜਿਹਾ ਟਾਈਮਿੰਗ ਦੀ ਪ੍ਰੋਬਲਮ ਆ, ਅਤੇ ਲਖਵਾਨੀਆ 'ਚ ਹੈਗਾ ਆਪਣਾ ਇੱਕ ਮੁੰਡਾ ਦੋਸਤ ਡਰਾਈਵਰ, ਅਤੇ ਮੈਂ ਟਰਾਈ ਕਰੂੰਗਾ ਕਿ ਉਹਦੇ ਨਾਲ ਵੀਡੀਓ ਬਣਾਉਣ ਦੀ, ਅਤੇ ਤੁਹਾਨੂੰ ਸਾਰੀ ਜਿਹੜੀ ਉਹ ਆਪ ਜਿਹੜੀ ਇਨਫੋਰਮੇਸ਼ਨ ਉਹ ਤੁਹਾਨੂੰ ਦਊਗਾ ਕਿ ਇੰਡੀਆ ਤੋਂ ਤੁਸੀਂ ਕਿੱਦਾਂ ਆ ਸਕਦੇ ਜਾਂ ਗਲਫ ਤੋਂ ਕਿੱਦਾਂ ਆ ਸਕਦੇ, ਸਾਰਾ ਕੁਛ ਮੈਂ ਫਿਲਹਾਲ ਟਰਾਈ ਕਰੂੰਗਾ। ਹੋ ਸਕਦਾ ਕੋਈ ਸਮਝਦੇ ਹਾਂ ਜਲਦੀ ਤੋਂ ਜਲਦੀ ਵੀਡੀਓ ਜਿਹੜੀ ਆ ਕਿ ਲਖਵਾਨੀਆਂ ਬਾਰੇ ਬੇਸਿਕ ਜਿਹੀ ਇਨਫੋਰਮੇਸ਼ਨ, ਜੇ ਕਿਸੇ ਵੀਰ ਨੇ ਇੰਡੀਆ ਤੋਂ ਅਪਲਾਈ ਕੀਤਾ ਵਾ ਲਖਵਾਨੀਆਂ ਦਾ, ਅਤੇ ਕਮੈਂਟ ਵੀ ਜ਼ਰੂਰ ਦੱਸਿਓ ਅਤੇ ਕੀ ਪ੍ਰੋਸੈਸ ਆ ਕੀ ਨਹੀਂ, ਅਤੇ ਹੋ ਸਕਦਾ ਆਪਾਂ ਇੰਟਰਵਿਊ ਕਰੀਏ। ਮੈਂ ਉਸ ਬੰਦੇ ਦੇ ਨਾਲ ਇੰਟਰਵਿਊ ਕਰਨ ਦੀ ਟਰਾਈ ਕਰੂੰਗਾ, ਕਿਉਂਕਿ ਦੂਸਰੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਉਹਨੇ ਕੀ ਪ੍ਰੋਸੈਸ ਦੇ ਨਾਲ ਕਿੱਦਾਂ ਕਿੱਦਾਂ ਕੀਤਾ। ਜੇ ਕੋਈ ਗਲਫ ਦੇ ਵਿੱਚੋਂ ਕਿਸੇ ਕੋਈ ਆਇਆ ਵਾ ਲਖਵਾਨੀਆਂ, ਜਾਂ ਲਖਵਾਨੀਆਂ ਦੇ ਵਿੱਚ ਕੋਈ ਹੈਗਾ ਵਾ ਜਿਹੜਾ ਬੰਦਾ ਇੰਡੀਆ ਤੋਂ ਜਾਂ ਗਲਫ ਤੋਂ ਆਇਆ, ਪੁਆਇੰਟ ਮੇਰੇ ਕੋਲ ਮਿਸ ਹੋ ਗਿਆ ਵਾ, ਤੁਸੀਂ ਕਮੈਂਟ 'ਚ ਲਿਖਣ ਦੀ ਕੋਸ਼ਿਸ਼ ਕਰਿਓ ਤਾਂ ਕਿ ਹੋਰਾਂ ਨੂੰ ਵੀ ਪਤਾ ਲੱਗ ਸਕੇ। ਜੇ ਕੋਈ ਬਹੁਤ ਬਹੁਤ ਜ਼ਰੂਰੀ ਪੁਆਇੰਟ ਆ ਜਿਹੜਾ ਕਿ ਉਹ ਤੁਸੀਂ ਚਾਹੁੰਦੇ ਕਿ ਪਤਾ ਲੱਗੇ ਲੋਕਾਂ ਵੀਡੀਓ ਲਖਵਾਨੀਆਂ ਬਾਰੇ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਵਧੀਆ ਲੱਗੀ ਆ, ਅਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਅਤੇ ਵੀਡੀਓ ਨੂੰ ਦੇਖਣ ਵਾਸਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਅਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।